ਅਕਾਲ जी, ਤੁਹਾਡਾ ਸਵਾਗਤ ਹੈ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਫੇਰ ਦੇ ਐਡੀਸ਼ਨ ਦੇ ਨਾਲ ਪਲੌ ਤੇ GoPro ਦੇ ਨਾਲ ਅੱਜ ਆਪਾਂ ਕਲਿੱਪਰ ਲਾਇਆ ਵਾ ਤੇ ਇਹਨਾਂ ਅੱਜ ਆਪਾਂ ਵਧੀਆ ਸ਼ਾਟ ਲੈ ਕੇ ਦੇਖਾਂਗੇ। ਕਲਿੱਪਰ ਵੀ ਤੇ ਮੈਗਨੇਟ ਵੀ ਜਿੱਦਾਂ ਇਹਨੂੰ ਆਪਾਂ ਜਿੱਥੇ ਰੱਖੀਏ ਉੱਥੇ ਜੁੜ ਜਾਂਦੀ ਆ। ਇਹਨਾਂ ਦੇਖ ਲਓ ਆਪਾਂ ਨੂੰ ਸਾਈਡ ਤੇ ਜੋੜ ਸਕਦੇ, ਪਰ ਸਾਈਡ ਤੇ ਨਹੀਂ ਪੱਕੀ ਨਹੀਂ ਕਿਉਂਕਿ ਡੈਗ ਸਕਦੀ, ਟਰੈਕਟਰ ਹਿਲਦਾ ਬਹੁਤ ਆ। ਤੇ ਪਰ ਫੇਰ ਵੀ ਆਪਾਂ ਅੱਜ ਇਹਨਾਂ ਵਧੀਆ ਸ਼ਾਟ ਲੈ ਕੇ ਦੇਖਾਂਗੇ। ਤੇ ਪਲੌ ਪਾਏ ਹੋਏ ਆਪਾਂ ਤਿੰਨ ਵਾਲੇ ਰਿਵਰਸੀਬਲ, ਇਹ ਹਲੇ 3-4 ਗੇੜੇ ਹੀ ਲਾਏ ਆ। ਤੇ ਬਾਕੀ ਹੁਣ GoPro 'ਚ ਕਰਾਂਗੇ ਸ਼ੂਟ। ਇਹ ਵਾਲੀ ਜਿੱਦਾਂ ਫੋਨ 'ਚ ਬਣਦੀ ਆ, ਤੇ ਬਾਕੀ ਹੁਣ GoPro 'ਚ ਕਰਾਂਗੇ ਅਗਲੇ ਸੀਨ ਸ਼ੂਟ। ਤੇ ਪੂਰੀ ਵੀਡੀਓ ਦੇਖਿਓ ਤੇ ਕਰਿਓ ਇੰਜੋਏ ਤੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਸਾਰਿਆਂ ਤੋਂ ਪਹਿਲੋਂ ਵੀਡੀਓ ਆਪਾਂ GoPro ਨੂੰ ਇੱਥੇ ਕਰਤਾ ਵਾ ਫਿੱਟ, ਚੁੰਡੀ ਜੀ ਦੇ ਨਾਲ ਆਪਾਂ ਇੱਥੇ ਫਿੱਟ ਕਰਤਾ ਵਾ। ਤੇ ਸੁਪਰ ਵਿਊ ਤੇ ਇਹਨੂੰ ਸੈੱਟ ਕਰਤਾ 4K 60 ਫਰੇਮ ਤੇ। ਹੁਣ ਇਹ ਵੀ ਨਹੀਂ ਪਤਾ ਵਿਚਾਰੀ GoPro ਅੱਜ ਕਿਤੇ ਇੱਥੇ ਡਿੱਗ ਡੁੱਗ ਨਾ ਜਾਵੇ। ਚਲੋ ਬਾਕੀ ਟਰਾਈ ਕਰਦੇ ਆ ਸ਼ੂਟ ਵਧੀਆ ਲੈਣ ਦੀ। ਹੁਣ ਇੱਧਰਲੀ ਲਾਈਟ ਟੁੱਟੀ ਸੀਗੀ ਤੇ ਪੱਤੀ ਜੀ ਵੇਲੀ ਸੀ, ਹੁਣ ਆਪਾਂ ਇੱਥੇ ਲਾਈ ਆ GoPro ਤੇ ਪਰ ਮੂਹਰੇ ਦਿਖੀ ਵੀ ਜਾਂਦੀ ਸੀਗੀ ਕਿ ਹੈਗੀ ਆ ਕਿ ਨਹੀਂ। ਇੱਥੇ ਤਾਂ ਇੰਨਾ ਪਤਾ ਵੀ ਨਹੀਂ ਲੱਗਣਾ। ਚਲੋ ਬਾਕੀ ਦੇਖਦੇ ਆ ਇੱਥੋਂ ਵੀ ਸ਼ਾਟ ਲੈ ਕੇ।
ਹੁਣ ਉੱਥੇ ਤਾਂ ਆਪਣੀ ਹੀ GoPro ਕਾਰਡ ਕੱਢ ਗਈ ਆ, ਕਰ ਇੱਥੇ ਵੀ ਹੁਣ ਲਾ ਕੇ ਦੇਖਦੇ ਆ ਇੱਥੋਂ ਕਿੱਦਾਂ ਦਾ ਆਉਂਦਾ ਵਿਊ। ਹਾਂਜੀ ਵੀਰੋ, ਤੇ ਘੰਟਾ ਹੋ ਗਿਆ ਵਾ ਵੀਡੀਓ ਬਣਾਉਂਦਿਆਂ ਨੂੰ, ਤੇ ਉਦੋਂ ਦਾ ਆਪਾਂ ਇੰਨਾ ਕੀ ਥਾਂ ਫਿਰਿਆ, ਹਲੇ ਆ ਵੀ ਰਹਿੰਦਾ, ਉੱਧਰ ਵੀ ਰਹਿੰਦਾ, ਉੱਧਰ ਪਰੇ ਵੀ ਆ। ਤੇ ਹੁਣ ਇਸੇ ਦੇ ਨਾਲ ਵੀਡੀਓ ਨੂੰ ਇੱਥੇ ਆਪਾਂ ਕਰ ਦਿੰਦੇ ਆ ਐਂਡ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਧੰਨਵਾਦ।